हालेलुया। आइए अज प्रभु की बाणी चो सुनांगे जंगल की आवाज। प्रभु ने जंगलों में भी लोगों को पुकारा, जंगलों चो भी प्रभु की आवाज आई है। आइए पहला राजा 17 अध्याय उसकी 3 आयत। राजा की पुस्तक पहला राजा 17 अध्याय उसकी 3 आयत। ਇੱਥੋਂ ਚੱਲਦੇ ਅਤੇ ਆਪਣਾ ਮੁਹਾਣਾ ਪੂਰਬ ਵੱਲ ਫੇਰ ਅਤੇ ਆਪ ਨੂੰ ਕਰੀਤ ਦੇ ਨਾਲੇ ਕੋਲ ਜਿਹੜਾ ਯਰਦਨ ਦੇ ਸਾਹਮਣੇ ਹੈ ਲੁਕਾ ਲੈ। हालेलुया। अगे पढ़िए लूका की अंजील 3 अध्याय उसकी 2 आयत। लूका की अंजील 3 अध्याय 2 आयत। अनानास राज्य में याफा सदाचार के समय परमेश्वर का वचन याद विच जकरिया के पुत्र यूहन्ना नूं पहुंचा। आमीन आमीन। असी 2 नबियों के बारे पढ़िया। एक एलिया नबी जिन्हों परमेश्वर ने कहा तू शहर छड़ के जंगल में चले जा, तू क्रीत के नाले दे कोल जाके बह जा। वो शहर छड़ के एलिया नबी जंगलों में चला गया। तो दूसरा नबी जिहड़ा आखिरी नबी मन्निया जाता यूहन्ना, वो जंगलों के विच रहिंदा सी। वो टिड्डियां खाता सी ते शहद खाता सी, वो भी जंगलों च रहिंदा सी। ते दोनों नबी एक क्रांतिकारी नबी होया जिन्होंने मसीहत का रुख बदल रख दिता। ते ये दोनों नबी जंगलों च रहते थे। प्रभु जंगलों चो बोलता है। तो जदों यूहन्ना नबी ने जंगलों के नाल दे पिंडां च प्रचार किया तो की किया, एक जंगल च पुकारने वाले का शब्द हो रहा जो लूका का 3 अध्याय पढ़ते हैं। वो जंगल चो पुकारिया तो लोगों ने उसकी गल गौर न सुना। क्यों? उन्होंने जंगल च रह के प्रभु की नेड़ता का अनुभव किया। जंगल च रह के प्रभु के नाल चले, उन्होंने सीखिया प्रभु तो। पर जो जंगल है वो साडे जीवन च दुख को भी दर्शाता, परेशानियों भी दर्शाता। जो असीं मसीही बन जाते हैं तो ये जंगल साडे वास्ते होर तगड़ा बन के खड़ा हो जाता। सब तो पहले जंगल साडी परिवारिक जिंदगी च खड़ा होता। जो कोई मसीही बन जाता है तो वो मसीही रीति रिवाजों से चलता है तो लोग कहते हैं उन्होंने की हो गया। वो सिखिज्म चल जाए, हिंदूइज्म चल जाए, या वो मुसलमान कोई पद्धति अपना ले, किसी को कोई ऑब्जेक्शन नहीं होता। पर जिस तरीके का कोई इंसान मसीह च आ गया, वो मसीही रीति रिवाज मनन लग पिया, लोग कहते इन्हों की हो गया। वो 100 परेशानियां खड़ी कर दिया। जड़े मसीहत आ ये बहुत सारे भाषा बोलने वाले लोग आ, अलग अलग तरीके की भाषा, कोई पंजाबी, कोई हिंदी, कोई उड़िया, कोई चाइनीज, कोई जापानी, कोई अंग्रेज, कोई ऑस्ट्रेलियन, अलग अलग भाषा बोलने वाले लोग आ, अलग अलग कल्चर के मनने वाले लोग आ, अलग अलग खित्तियां च रहने वाले लोग आ। ते पूरी दुनिया इतों तक के आदिवासी जड़े लोग कभी पढ़े नहीं थे वो भी मसीहत में आ, अलग अलग तरीके के लोग। पर जो असीं अपने देश की गल करते हैं तो जो कोई मसीही बन जाता तो सारा पिंड उतों नारा कर लग पैदा। इतों तक कि उन्होंने अपने बेटे बेटियां दी शादियां दी मुश्किल शुरू हो जाती। वो भी एक साढ़े वास्ते मुसीबत भरिया जंगल पैदा हो जाता है। तो दूजी गल जो असीं अपनी जॉब जाते हैं, काम करते जाते हैं, काम करते हैं, उत्थे सानूं अलग अलग तरह के कमेंट सहने पैंदे आ जिहड़े साडे नौजवान अपनी वर्क प्लेस पे काम करते हैं। उत्थे भी लोग कहते तुसीं क्यों बन गए, तुसीं कित्थे चले गए। वो कई तरीके के कमेंट्स करते हैं। तो जो असीं अपने विश्वास की गल करते हैं तो सानूं लोगों के सवालों का जवाब देना पैंदा। क्यों तुसीं आ चीज़ क्यों नहीं खाते, तुसीं आ काम क्यों नहीं करते, तुसीं उधर क्यों नहीं जाते। सानूं अलग अलग तरीके के लोगों का जवाब अपने विश्वास का देना पैंदा। ये भी एक जंगल आ जिहड़ा
ਸਾਡੇ ਪਰਮੇਸ਼ਰ ਨੇ ਕਿ ਜਿਹੜੇ ਸਾਨੂੰ ਦੁਨੀਆ ਵਿੱਚ ਸਹਿਣਾ ਪੈਂਦਾ। ਇਹ ਦੁੱਖ ਦਾ ਵੀ ਜੰਗਲ ਹੈ। ਪਰ ਜਦੋਂ ਏਲੀਆ ਨੂੰ ਕਿਹਾ ਪਰਮੇਸ਼ਰ ਨੇ ਕਿ ਜਾ ਤੂੰ ਕਰੀਤ ਦੇ ਨਾਲੇ ਦੇ ਕੋਲ ਜੰਗਲ 'ਚ ਬੈਠ ਜਾ, ਉੱਥੇ ਮੈਂ ਕੌਵੇ ਨੂੰ ਹੁਕਮ ਕਰ ਦਿੱਤਾ ਹੈ, ਮੈਂ ਕਾਵਾਂ ਨੂੰ ਆਰਡਰ ਦੇ ਦਿੱਤਾ ਹੈ, ਉਹ ਤੈਨੂੰ ਮਹਿਲਾਂ ਵਿੱਚੋਂ ਵਧੀਆ ਭੋਜਨ ਤੈਨੂੰ ਪਹੁੰਚਾਉਣਗੇ, ਚੰਗੀਆਂ ਚੰਗੀਆਂ ਚੀਜ਼ਾਂ ਤੇਰੇ ਕੋਲ ਲੈ ਕੇ ਆਉਣਗੇ ਤੇ ਤੂੰ ਕਰੀਤ ਦੇ ਨਾਲੇ ਦੇ ਕੋਲ ਬੈਠ ਕੇ ਉੱਥੇ ਤੈਨੂੰ ਹਰ ਚੀਜ਼ ਮੁਹੱਈਆ ਕਰਾਈ ਜਾਏਗੀ। ਤੂੰ ਸਿਰਫ ਇੱਕ ਕੰਮ ਕਰਨਾ ਆ, ਪ੍ਰਭੂ ਦੀ ਆਗਿਆਕਾਰੀ ਕਰਨੀ ਆ। ਜੋ ਤੈਨੂੰ ਪਰਮੇਸ਼ਰ ਨੇ ਕਿਹਾ ਤੂੰ ਉਹ ਗੱਲ ਮੰਨਣੀ ਆ। ਜੰਗਲ 'ਚ ਚੱਲ ਜਾ, ਕਰੀਤ ਦੇ ਨਾਲੇ ਕੋਲ ਬੈਠ ਜਾ, ਤੈਨੂੰ ਭੋਜਨ ਦੀ ਹਰ ਚੀਜ਼ ਉੱਥੇ ਮਿਲੇਗੀ, ਤੈਨੂੰ ਤਾਜ਼ਾ ਪਾਣੀ ਨਦੀ ਦਾ ਮਿਲੇਗਾ। ਜਦ ਕਿ 3.5 ਸਾਲ ਦਾ ਅਕਾਲ ਸ਼ੁਰੂ ਹੋ ਚੁੱਕਾ ਸੀ, ਦੁਨੀਆ 'ਚ ਪਾਣੀ ਦੀ ਅੰਨ ਦੀ ਕਮੀ ਹੋਣੀ ਸੀ ਤੇ ਪ੍ਰਭੂ ਨੇ ਉਹਨੂੰ ਜੰਗਲਾਂ 'ਚ ਭੇਜਦਾ ਤੇ ਜਿਹੜੇ ਕੌਵੇ ਸੀ ਉਹਨੂੰ ਅੰਨ ਪਹੁੰਚਾਉਂਦਾ ਰਹੇ। ਉਹਨੇ ਉੱਥੇ ਰਹਿ ਕੇ ਪ੍ਰਭੂ ਦੀ ਆਗਿਆਕਾਰੀ ਸਿੱਖੀ, ਜੰਗਲ 'ਚ ਰਿਹਾ। ਉਹਨੇ ਇਹ ਵੀ ਦੇਖਿਆ ਕਿ ਮੈਂ ਹਿੰਸਕ ਜਾਨਵਰਾਂ ਤੋਂ ਬਚਿਆ। ਉਹਨੇ ਇਹ ਵੀ ਦੇਖਿਆ ਕਿ ਜਿਹੜੇ ਬਾਕੀ ਦੂਸਰੇ ਲੋਕ ਸੀ ਉਹ ਜੰਗਲ 'ਚੋਂ ਲੱਕੜੀਆਂ ਇਕੱਠੀਆਂ ਕਰਦੇ, ਆਪਣੀ ਅੱਗ ਬਾਲਦੇ, ਭੋਜਨ ਵਸਤੂ ਲੱਭਦੇ, ਉਹਨੂੰ ਤਿਆਰ ਕਰਦੇ, ਪਰ ਏਲੀਆ ਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਪਈ। ਉਹਨੇ ਸਿਰਫ ਜੰਗਲ 'ਚ ਕੁੱਲੀ ਬਣਾਈ, ਜਾ ਕੇ ਰਹਿ ਕਰ ਪਿਆ। ਉਹਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਪਈ, ਹਰ ਚੀਜ਼ ਉਹਨੂੰ ਪਰਮੇਸ਼ਰ ਨੇ ਮੁਹੱਈਆ ਕਰਾਈ। ਮੂਸਾ ਵੀ 40 ਸਾਲ ਉਹ ਰਾਜ ਮਹਿਲਾਂ 'ਚ ਪੜ੍ਹਿਆ। ਉਹਨੇ ਉਹ ਸਾਰੀ ਸਿੱਖਿਆ ਪ੍ਰਾਪਤ ਕੀਤੀ ਜਿਹੜੀ ਉਸ ਸਮੇਂ ਦੇ ਰਾਜਾ ਲੋਕ ਪ੍ਰਾਪਤ ਕਰਦੇ ਸੀ। ਉਹ IAS ਦੀ ਸਿੱਖਿਆ ਪ੍ਰਾਪਤ ਕੀਤੀ, ਰਾਜੇ ਦੀ ਸਿੱਖਿਆ ਪ੍ਰਾਪਤ ਕੀਤੀ, ਮਿਲਟਰੀ ਸਿੱਖਿਆ ਪ੍ਰਾਪਤ ਕੀਤੀ, ਪਰ ਉਹਦੇ ਕਿਸੇ ਕੰਮ ਨਹੀਂ ਆਈ। ਉਹ ਜਿਹੜੀ ਜਿੰਨੀ ਵੀ ਸਿੱਖਿਆ ਪ੍ਰਾਪਤ ਕੀਤੀ ਉਹਨੇ 40 ਸਾਲ ਤੱਕ ਉਹਦੇ ਕਿਸੇ ਵੀ ਕੰਮ ਦੇ ਨਹੀਂ ਆਈ। ਉਹ ਫਰੌਨ ਦੀ ਧੀ ਦਾ ਪੁੱਤਰ ਬਣ ਕੇ ਰਾਜ ਮਹਿਲਾਂ ਦੇ ਵਿੱਚ ਰਿਹਾ ਤੇ ਜਦੋਂ ਉਹਨੇ ਉਹੀ ਸਿੱਖਿਆ ਦੇ ਤਹਿਤ ਆ ਕੇ ਇਸਰਾਏਲੀ ਲੋਕਾਂ ਨੂੰ ਗੁਲਾਮੀ ਚੋਂ ਕੱਢਣਾ ਚਾਹਿਆ ਤੇ ਉਹਦੇ ਹੱਥੋਂ ਮਸੀਹ ਦਾ ਖੂਨ ਹੋ ਗਿਆ ਤੇ ਉਹ ਕੀ ਵਜ੍ਹਾ 'ਚ ਲਿਖਿਆ, ਉਹ ਜੰਗਲ ਨੂੰ ਦੌੜ ਗਿਆ ਡਰਦਾ ਕਿ ਹੁਣ ਮਿਸਰੀਆਂ ਨੇ ਮੈਨੂੰ ਮਾਰ ਦੇਣਾ, ਕਿਉਂਕਿ ਦੇਸ਼ ਇਹਨਾਂ ਦਾ ਕਾਨੂੰਨ ਇਦਾਂ, ਇਹਨਾਂ ਨੇ ਮੈਨੂੰ ਮਾਰ ਦੇਣਾ। ਉਹ ਦੌੜ ਕੇ ਜੰਗਲ ਚਲਾ ਗਿਆ ਤੇ ਜੰਗਲ 'ਚ ਜਾ ਕੇ ਜਿੱਤਰੋ ਦੇ ਕੋਲ ਰਹਿਣਾ ਪਿਆ, ਜਿਹੜਾ ਉਹਦਾ ਸਹੁਰਾ ਬਣਿਆ ਤੇ 40 ਸਾਲ ਉਹਦੀਆਂ ਜੰਗਲ ਉਹਦੀਆਂ ਭੇਡਾਂ ਬੱਕਰੀਆਂ ਚਾਰੀਆਂ। 40 ਸਾਲ ਉਹ ਵੀ ਇੱਕ ਤਰੀਕੇ ਨਾਲ ਜੰਗਲਾਂ ਦੇ ਵਿੱਚ ਰਿਹਾ ਤੇ ਉਹ ਪ੍ਰਭੂ ਦੀ ਨੇੜਤਾ ਵਿੱਚ ਰਿਹਾ। ਇੱਥੇ ਇੱਕ ਤੱਕ ਉਹਨੇ ਉਹ ਝਾੜੀ ਦੇਖੀ ਜਿਹਨੂੰ ਅੱਗ ਤਾਂ ਲੱਗੀ ਸੀ ਪਰ ਉਹ ਝਾੜੀ ਸੜਦੀ ਨਹੀਂ ਸੀ। ਉੱਥੇ ਹੀ ਉਹਨੇ ਪ੍ਰਭੂ ਦੀ ਆਗਿਆਕਾਰੀ ਸਿੱਖੀ, ਉੱਥੇ ਉਹਨੇ ਪ੍ਰਭੂ ਦਾ ਦਰਸ਼ਨ ਪਾਇਆ। ਜੰਗਲ ਦੇ ਵਿੱਚ ਮੂਸਾ ਨੇ ਵੀ ਪ੍ਰਭੂ ਦਾ ਦਰਸ਼ਨ ਪਾਇਆ। ਜੋ ਦਾਊਦ ਵਾਲੇ ਸਿੱਖਦੇ ਆ ਤੇ ਜਦੋਂ ਸੈਮੂਅਲ ਨੂੰ ਪਰਮੇਸ਼ਰ ਨੇ ਕਿਹਾ ਕਿ ਜੱਸੀ ਦੇ ਪੁੱਤਰਾਂ ਵਿੱਚੋਂ ਇੱਕ ਦਾ ਚੁਣਾਵ ਕਰਨਾ ਆ ਰਾਜੇ ਦਾ ਅਭਿਸ਼ੇਕ ਹੋਣ ਵਾਸਤੇ, ਉਹ 7 ਪੁੱਤਰ ਵਾਰੀ ਵਾਰੀ ਸੈਮੂਅਲ ਦੇ ਸਾਹਮਣੇ ਲਿਆਂਦੇ ਗਏ। 7 ਪੁੱਤਰਾਂ ਤੋਂ ਸੈਮੂਅਲ ਨੇ ਕਿਹਾ ਨਹੀਂ, ਉਹਨੇ ਕਿਹਾ ਤੇਰਾ ਹੋਰ ਕੋਈ ਪੁੱਤਰ ਹੈ? ਉਹਨੇ ਕਿਹਾ ਹਾਂ ਮੇਰਾ ਇੱਕ ਪੁੱਤਰ ਹੈਗਾ ਆ। ਉਹ ਜੰਗਲ ਦੇ ਵਿੱਚ ਆ, ਉਹ ਭੇਡਾਂ ਬੱਕਰੀਆਂ ਚਾਰ ਰਿਹਾ ਤੇ ਸੈਮੂਅਲ ਨੇ ਕੀ ਕਿਹਾ ਕਿ ਉਹਨੂੰ ਜਲਦੀ ਬੁਲਾਣਾ, ਕਿਉਂਕਿ ਮੈਨੂੰ ਪਰਮੇਸ਼ਰ ਦਾ ਹੁਕਮ ਆ ਜਦ ਤੱਕ ਮੈਂ ਰਾਜਾ ਬਣਨ ਵਾਸਤੇ ਤੇਰੇ ਪੁੱਤਰਾਂ ਤੋਂ ਕਹਿੰਦਾ ਅਭਿਸ਼ੇਕ ਨਾ ਕਰਾਂ ਮੈਂ ਭੋਜਨ ਨਹੀਂ ਖਾਵਾਂਗਾ, ਮੈਂ ਖਾਣਾ ਨਹੀਂ ਛਕਾਂਗਾ। ਤੇ ਉਹਨੇ ਕਿਹਾ ਠੀਕ ਆ। ਫਟਾਫਟ ਦਾਊਦ ਨੂੰ ਬੁਲਾਇਆ ਗਿਆ। ਉਹਦੇ ਉਹੀ ਚਰਵਾਹੀ ਵਾਲੇ ਕੱਪੜੇ, ਭੇਡਾਂ ਦਾ ਉੱਨ ਨਾਲ ਲੱਗੀ ਪਈ ਤੇ ਸਮੈਲ ਵਾਲੇ ਕੱਪੜਿਆਂ ਚੋਂ। ਪਰ ਜਦੋਂ ਉਹ ਵਿਲਡਰਨੈਸ ਚੋਂ ਜੰਗਲ ਚੋਂ ਆਇਆ ਸਿੱਧਾ ਸੈਮੂਅਲ ਦੇ ਸਾਹਮਣੇ ਤਾਂ ਸੈਮੂਅਲ ਪੌਲੋ ਦੇ ਆਤਮਾ ਨੇ ਕਿਹਾ ਠੀਕ ਇਹੀ ਜਿਹੜਾ ਰਾਜਾ ਹੋਣ ਲਈ ਚੁਣਿਆ ਗਿਆ। ਜੰਗਲ ਚੋਂ ਜੇ ਸਾਨੂੰ ਆਗਿਆਕਾਰੀ ਸਿਖਾਉਂਦਾ, ਪ੍ਰਭੂ ਦੇ ਨਾਲ ਰਹਿਣਾ ਸਿਖਾਉਂਦਾ ਤੇ ਪ੍ਰਭੂ ਦੀਆਂ ਬਰਕਤਾਂ ਵੀ ਸਾਨੂੰ ਉੱਥੇ ਹੀ ਮਿਲਦੀਆਂ। ਪਰ ਅਸੀਂ ਦੇਖਣਾ ਆ ਕਿ ਅਸੀਂ ਕਿੱਥੇ ਰਹਿੰਦੇ ਹਾਂ। ਪ੍ਰਭੂ ਦੇ ਜੰਗਲ 'ਚ ਰਹਿੰਦੇ ਹਾਂ ਤੇ ਅਸੀਂ ਮੁਸੀਬਤਾਂ ਦੇ ਜੰਗਲ 'ਚ ਰਹਿੰਦੇ ਹਾਂ। ਪ੍ਰਭੂ ਦੇ ਨਾਲ ਚੱਲਣਾ ਜੰਗਲਾਂ 'ਚ ਸਿੱਖਦੇ ਹਾਂ ਕਿ ਅਸੀਂ ਜੰਗਲ 'ਚ ਪਰੇਸ਼ਾਨ ਹੋ ਕੇ ਪ੍ਰਭੂ ਨੂੰ ਛੱਡ ਦਿੰਦੇ ਹਾਂ। ਅਸੀਂ ਇਹ ਦੇਖਣਾ ਆ। ਏਲੀਆ ਨਬੀ ਨੂੰ ਕਰੀਤ ਨਾਲੇ ਦੇ ਕੋਲ ਜਾ ਕੇ ਬਹਿ ਜਾ, ਉਹਨੇ ਪ੍ਰਭੂ ਦਾ ਹੁਕਮ ਮੰਨਿਆ। ਉਹ ਕਰੀਤ ਨਾਲੇ ਦੇ ਕੋਲ ਬਹਿ ਗਿਆ ਤੇ ਉਹ ਪ੍ਰਾਰਥਨਾ ਤੇ ਉੱਥੇ ਕਰਨ ਲੱਗ ਪਿਆ। ਉੱਥੇ ਉਹਨੇ ਪ੍ਰਭੂ ਦੇ ਵੱਡੇ ਵੱਡੇ ਕੰਮ ਦੇਖਣੇ ਸ਼ੁਰੂ ਕੀਤੇ। ਉਹਨੇ ਆਗਿਆਕਾਰੀ ਸਿੱਖੀ ਕਿ ਕਿਸ ਤਰੀਕੇ ਨਾਲ ਪ੍ਰਭੂ ਦੀ ਆਗਿਆਕਾਰੀ 'ਚ ਰਹਿਣਾ, ਜੋ ਪਰਮੇਸ਼ਰ ਕਹਿੰਦਾ ਉਹੀ ਕਰਨਾ ਹੈ। ਮੈਂ ਜਾਰਜ ਮੁਲਰ ਦੀ ਕਿਤਾਬ ਪੜ੍ਹ ਰਿਹਾ ਅੱਜ। ਜਾਰਜ ਮੁਲਰ ਜਿਹੜਾ ਨੇ ਬ੍ਰਿਸਟਲ ਸ਼ਹਿਰ ਵਿੱਚ ਸੇਵਾ ਕੀਤੀ ਹੈ,
3 ਚਰਚ ਲੈਂਦੇ ਸੀ, 5 ਸਕੂਲ ਚਲਾਉਂਦੇ ਸੀ ਤੇ ਸਭ ਤੋਂ ਵੱਡਾ ਅਨਾਥ ਆਸ਼ਰਮ, ਸਰਕਾਰ ਤੋਂ ਵੱਡਾ ਅਨਾਥ ਆਸ਼ਰਮ ਉਹਨਾਂ ਨੇ ਖੋਲ੍ਹਿਆ। ਤੇ ਉਹਨਾਂ ਦੀ ਮੈਂ ਗਵਾਹੀ ਪੜ੍ਹੀ। ਉਹਨਾਂ ਨੇ ਇੱਕ ਦਿਨ ਕੀ ਕੀਤਾ, ਉਹਨਾਂ ਨੂੰ ਕਿਸੇ ਨੇ 1000 ਪਾਉਂਡ ਭੇਜਿਆ ਕਿ ਜੇ ਤੁਹਾਨੂੰ ਹੋਰ ਵੀ ਜ਼ਰੂਰਤ ਹੋਈ ਤੇ ਤੁਸੀਂ ਸਾਨੂੰ ਲਿਖਣਾ। ਤੇ ਜਾਰਜ ਮੂਲਰ ਨੂੰ ਕੀ ਲਿਖਿਆ, ਕਹਿੰਦਾ ਇਹ ਸਾਡੇ ਦਰਸ਼ਨ ਦੇ ਖਿਲਾਫ ਆ, ਅਸੀਂ ਪਰਮੇਸ਼ਰ ਤੇ ਡਿਪੈਂਡ ਰਹਿਣਾ ਆ, ਅਸੀਂ ਤੁਹਾਡੇ ਪੈਸਿਆਂ ਤੇ ਨਹੀਂ ਡਿਪੈਂਡ ਰਹਿਣਾ। ਤੇ ਇੱਥੋਂ ਤੱਕ ਕਿ ਇੱਕ ਦਿਨ ਉਹਦੇ 100 ਬੱਚੇ ਸਵੇਰੇ ਨਾਸ਼ਤੇ ਲਈ ਉਹਨਾਂ ਕੋਲ ਸਿਰਫ 10 ਸ਼ਿਲਿੰਗ ਸੀਗੇ, ਪਰ ਫਿਰ ਵੀ ਜਾਰਜ ਮੂਲਰ ਨੇ ਕਿਸੇ ਨੂੰ ਫੋਨ ਨਹੀਂ ਕੀਤਾ ਕਿ ਮੈਨੂੰ ਜ਼ਰੂਰਤ ਆ, ਅੱਜ ਮੈਂ ਕਿ ਮੇਰੇ ਬੱਚੇ ਭੁੱਖੇ ਆ। ਪਰ ਉਸੇ ਸਮੇਂ ਇੱਕ ਵਪਾਰੀ ਜਿਹਦੇ ਬ੍ਰੈਡ ਬਣਾਉਣ ਦਾ ਬਿਜ਼ਨਸ ਸੀ, ਉਹ ਸਵੇਰੇ ਆ ਕੇ ਉਹਨਾਂ ਨੂੰ ਪੂਰੇ 2 ਕਾਰਟੂਨ ਭਰੇ ਬ੍ਰੈਡਾਂ ਦੇ ਗਿਆ ਤੇ ਪ੍ਰਭੂ ਨੇ ਉਹਨਾਂ ਦੇ ਬੱਚਿਆਂ ਦੀ ਜ਼ਰੂਰਤ ਪੂਰਾ ਕੀਤੀ। ਪਰਮੇਸ਼ਰ ਤੇ ਡਿਪੈਂਡ ਰਹਿਣਾ ਸਾਨੂੰ ਜੰਗਲ 'ਚ ਰਹਿਣਾ ਸਿਖਾਉਂਦਾ ਆ ਕਿ ਕਿਸ ਤਰ੍ਹਾਂ ਅਸੀਂ ਪ੍ਰਭੂ ਦੇ ਉੱਤੇ ਡਿਪੈਂਡ ਰਹਿਣਾ। ਅਸੀਂ ਆਪਣਾ ਭਰੋਸਾ ਨਹੀਂ ਕਰਨਾ, ਅਸੀਂ ਆਪਣੇ ਪੈਸੇ ਦਾ ਭਰੋਸਾ ਨਹੀਂ ਕਰਨਾ, ਅਸੀਂ ਪਰਮੇਸ਼ਰ ਦਾ ਭਰੋਸਾ ਕਰਨਾ। ਪੜ੍ਹੀਏ ਮਤੀ ਦੀਆਂ 3 ਅਧਿਆਇ ਉਹਦੀ 1 ਤੋਂ 4 ਹੈ। ਮਤੀ ਦੀਆਂ ਹੁਣੇ ਦਿਨੀ ਯੋਹੰਨਾ ਸੁਸਮਾ ਦੇਣ ਵਾਲਾ ਆਣ ਕੇ ਯਹੂਦੀਆਂ ਦੇ ਜਾਣੇ ਪ੍ਰਚਾਰ ਕਰਦੇ ਹੋਏ ਕਹਿਣ ਲੱਗਾ, ਤੌਬਾ ਕਰੋ ਕਿਉਂ ਜੋ ਸਵਰਗ ਦਾ ਰਾਜ ਨੇੜੇ ਆਇਆ ਹੈ। ਕਿ ਇਹ ਉਹ ਹੈ ਜਿਹਦੇ ਵਿਖੇ ਯਸ਼ਾਇਆ ਨਬੀ ਦੀ ਜਵਾਨੀ ਆਖਿਆ ਗਿਆ ਸੀ, ਵੀ ਉਜਾੜ ਵਿੱਚ ਇੱਕ ਹੋਕਾ ਦੇਣ ਵਾਲੇ ਦੀ ਆਵਾਜ਼, ਵੀ ਪ੍ਰਭੂ ਦੇ ਰਸਤੇ ਨੂੰ ਤਿਆਰ ਕਰੋ ਅਤੇ ਉਹਦੇ ਰਾਹ ਨੂੰ ਸਿੱਧੇ ਕਰੋ। ਆਮੀਨ। ਆਮੀਨ। ਉਜਾੜ ਵਿੱਚੋਂ, ਜੰਗਲ ਵਿੱਚੋਂ ਇੱਕ ਹੋਕਾ ਦੇਣ ਵਾਲੀ ਦੀ ਆਵਾਜ਼ ਆਈ, ਪ੍ਰਭੂ ਦੇ ਰਾਹ ਨੂੰ ਸਿੱਧੇ ਕਰੋ। ਤੇ ਜਿਹੜੀ ਭਵਿੱਖਵਕਤਾ ਨੇ ਯਸ਼ਾਇਆ ਨੇ ਲਿਖੀ ਸੀ ਉਹ ਪੂਰੀ ਹੋਈ। ਇਹ ਵੀ ਇੱਕ ਉਜਾੜ ਵਿੱਚੋਂ, ਜੰਗਲ ਵਿੱਚੋਂ ਆਵਾਜ਼ ਆਈ। ਯਹੂਨਾ ਜਿਹੜਾ ਆਖਰੀ ਨਬੀ ਗਿਣਿਆ ਗਿਆ, ਜਿਹੜਾ ਰਾਜਿਆਂ ਨੂੰ ਵੀ ਚੇਤਾਵਨੀ ਦੇਣ ਤੋਂ ਨਹੀਂ ਡਰਿਆ, ਉਹ ਯਹੂਨਾ ਨੇ ਵੀ ਜੰਗਲ 'ਚ ਗਿਆ। ਪ੍ਰਭੂ ਤੋਂ ਉਹਨੇ ਵੀ ਆਗਿਆਕਾਰੀ ਸਿੱਖੀ, ਉਹਨੇ ਵੀ ਪ੍ਰਭੂ ਦੀ ਮਰਜ਼ੀ ਪੂਰਾ ਕਰਨਾ ਸਿੱਖੀ। ਉਹ ਊਂਟ ਦੇ ਕੱਪੜੇ, ਊਂਟ ਦੇ ਰੋਮ ਦੇ ਕੱਪੜੇ ਪਾਉਂਦਾ ਸੀ ਤੇ ਉਹ ਵਨ ਮਧੂ ਤੇ ਟਿੱਡੀਆਂ ਖਾਂਦਾ ਜੰਗਲ 'ਚ ਰਿਹਾ। ਪ੍ਰਭੂ ਨੇ ਜੰਗਲ ਵਿੱਚ ਉਹਨੂੰ ਕਿਸੇ ਚੀਜ਼ ਦੀ ਕਮੀ ਨਾ ਹੋਣ ਦਿੱਤੀ। ਉਹਨੂੰ ਆਪਣੀ ਰੋਜ਼ਮਰਰਾ ਦੀ ਜ਼ਰੂਰਤ ਪੂਰੀ ਕਰਨ ਲਈ ਕਦੀ ਪਾਉਣ ਦੀ ਜ਼ਰੂਰਤ ਨਹੀਂ ਪਈ, ਕਦੀ ਰੁਪਈਏ ਦੀ ਜ਼ਰੂਰਤ ਨਹੀਂ ਪਈ, ਕਦੀ ਕਿਸੇ ਪੈਸੇ ਦੀ ਜ਼ਰੂਰਤ ਨਹੀਂ ਪਈ, ਕਿਉਂਕਿ ਪਰਮੇਸ਼ਰ ਉਹਦੀ ਸਾਰੀ ਜ਼ਰੂਰਤ ਉਸੇ ਜੰਗਲ 'ਚ ਪੂਰੀ ਕਰਦਾ ਜਿੱਥੇ ਉਹ ਰਹਿੰਦਾ ਸੀ। ਤੇ ਜਦ ਤੱਕ ਉਹ ਜੰਗਲ 'ਚ ਰਿਹਾ, ਕੋਈ ਜੰਗਲੀ ਜਾਨਵਰ, ਕੋਈ ਭੇੜੀਆ, ਕੋਈ ਸ਼ੇਰ, ਕੋਈ ਚੀਤਾ ਇਹ ਉਹਨੂੰ ਨੁਕਸਾਨ ਨਹੀਂ ਪਹੁੰਚਾ ਸਕਿਆ। ਇਹਦਾ ਮਤਲਬ ਕਿ ਉਹਨੇ ਵੀ ਸਿੱਖਿਆ ਕਿ ਮੈਂ ਜੰਗਲ 'ਚ ਰਹਿੰਦਾ ਆ, ਪਰਮੇਸ਼ਰ ਮੇਰੀ ਮਦਦ ਕਰਦਾ, ਪਰਮੇਸ਼ਰ ਮੇਰੀ ਸਹਾਇਤਾ ਕਰਦਾ ਹੈ। ਉਹ ਜੰਗਲਾਂ ਦੇ ਵਿੱਚ ਰਹਿੰਦੇ ਹੋਏ ਵੀ ਉਹ ਨਾ ਤਾਂ ਉਹਨਾਂ ਨੇ ਆਪਣਾ ਤੀਰ ਰੱਖਿਆ, ਨਾ ਭਾਲਾ ਰੱਖਿਆ, ਨਾ ਡਾਂਗ ਰੱਖਿਆ, ਨਾ ਸੋਟੀ ਰੱਖੀ। ਉਹ ਪ੍ਰਭੂ ਤੇ ਡਿਪੈਂਡ ਹੈ, ਆਪਣੀ ਸੁਰੱਖਿਆ ਵਾਸਤੇ ਵੀ, ਆਪਣੇ ਖਾਣ ਪੀਣ ਵਾਸਤੇ ਵੀ, ਆਪਣੀ ਸਰੀਰ ਦੀ ਹਰ ਜ਼ਰੂਰਤ ਵਾਸਤੇ ਵੀ, ਚਾਹੇ ਉਹ ਕੱਪੜੇ ਲੱਤੇ ਦੀ ਜ਼ਰੂਰਤ ਸੀ, ਚਾਹੇ ਉਹ ਕਿਸੇ ਵੀ ਜ਼ਰੂਰਤ ਚੀਜ਼ ਦੀ ਜ਼ਰੂਰਤ ਸੀ, ਪਰਮੇਸ਼ਰ ਨੇ ਉਹਨਾਂ ਦੀ ਜ਼ਰੂਰਤ ਉਹ ਜੰਗਲ ਦੇ ਵਿੱਚ ਹੀ ਪੂਰੀ ਕੀਤੀ। ਸੋ ਅੱਜ ਅਸੀਂ ਦੇਖਣਾ ਆ ਕਿ ਜੰਗਲ ਸਾਨੂੰ ਬਹੁਤ ਕੁਝ ਦਿੰਦਾ ਹੈ। ਜੰਗਲ ਸਾਨੂੰ ਪ੍ਰਭੂ ਦਾ ਵਚਨ ਸਿਖਾਉਂਦਾ ਹੈ। ਏਲੀਆ ਜੰਗਲ 'ਚ ਗਿਆ, ਆ ਕੇ ਲੋਕਾਂ ਨੂੰ ਪ੍ਰਭੂ ਦਾ ਵਚਨ ਸਿਖਾਇਆ। ਯਹੂਨਾ ਜੰਗਲ 'ਚ ਗਿਆ, ਆ ਕੇ ਉਹਨਾਂ ਨੇ ਦੱਸਿਆ ਕਿ ਪ੍ਰਭੂ ਜਿਹਦੀ ਅਸੀਂ ਉਡੀਕ ਕਰਦੇ ਆ ਉਹ ਬਹੁਤ ਜਲਦੀ ਆਉਣ ਵਾਲਾ ਆ ਚੁੱਕਿਆ ਆ ਤੇ ਉਹਦੇ ਰਾਹ ਸਿੱਧੇ ਕਰੋ, ਜਿਹੜੇ ਡਿੱਗੇ ਟੇਢੇ ਰਾਹ ਉਹਨੂੰ ਚੌਰਸ ਕਰੋ, ਪੱਧਰਾ ਕਰੋ ਤੇ ਸਹੀ ਰਾਹ ਵਿੱਚ ਚੱਲੋ। ਸਾਡੇ ਪ੍ਰਭੂ ਯਿਸੂ ਮਸੀਹ ਵੀ ਜਦੋਂ 30 ਸਾਲ ਦੇ ਹੋਏ, ਉਹਨਾਂ ਨੇ ਸੇਵਾ ਸ਼ੁਰੂ ਕਰਨੀ ਸੀ। ਉਹ 40 ਦਿਨ ਰਾਤ ਜੰਗਲ ਉਜਾੜ ਵਿੱਚ ਰਹੇ। ਉਹ ਜੰਗਲ ਉਜਾੜੇ ਦੀ ਜਗ੍ਹਾ ਆ ਜਿੱਥੇ ਕੋਈ ਵੀ ਇਨਸਾਨ ਜਿਉਂਦਾ ਨਹੀਂ ਮੁੜਿਆ। ਪਰ ਇਹ ਡਿਸਕਵਰੀ ਵਾਲੇ ਦੱਸਿਆ ਆ ਉਹ ਮਦਦ ਕਰਨ ਨੂੰ ਕੱਢ ਲੈਂਦੇ ਸੀ, ਪਰ
40 दिन 40 रात भुखे प्यासे जंगल विच रहे। साडे वास्ते उन्होंने दुख उठाया, साडे वास्ते 40 दिन 40 रात वो जंगल विच रहे। जब उनको शैतान आया, शैतान ने लालच दिता कि तू एक बारी मैनू नमस्कार कर तो सब कुछ तेरा हो जाएगा। पर वो उस लाचारी की हालत में भी वो शैतान के लालच में नहीं आए, प्रभु के वचन ते खड़े रहे। जदों शैतान ने कहा कि हैकल के अंदर तो अपना थले सिट दे, लिखा वो दूत तेरे पैरों थले हाथ रखणगे, तां भी प्रभु यीशु के वचन को नहीं भुले, वचन ते खड़े रहे। 40 दिन की भुख, 40 दिन की प्यास साडे प्रभु यीशु मसीह जो वो वचन नहीं कट सकी। स्वाद स्वामी जी उत्या असीं देखिए कि किते सानू भुख प्यास अखान ये वचन तो दूर का नहीं कर रही, वो साडे प्रभु को नहीं कर सकी ते असीं भी अपने प्रभु पीछे चलण वाले बच्चे आ। सानू भी ये दुनिया दी मुश्किलां, ये दुनिया दी मुसीबतां ये दूर नहीं कर सकते। पढ़िए दूजा करती हूँ, दूजा करती हूँ उसकी 11 अध्याय उसकी 26 तो पढ़िए। बहुत बार पैंडिया दरियावां दी भोजनां विच, डाकुआं दी भोजनां विच, अपनी कौम कोलों भोजनां विच, पराइयां कौमां दी भोजनां विच, नगर दी भोजनां विच, उजाड़ दी भोजनां विच, समुंदर दी भोजनां विच, पोटे भरावां दी भोजनां विच। आमीन। ये संत पौलुस लिखते हैं, मैं बड़े जोखमां विच रहा, बड़े मैं जगह विच रहा, बड़ियां मुसीबतां विच रहा, मैं नदियां दी मुसीबतां कट्टियां, मैं समुंदर च मुसीबतां कट्टियां। जेड़े शिप विच संत पौलुस सफर करते रोम नूं प्रचार करन जा रहे थे, वो शिपे टुट गया सी। मैं जंगलां दे पैरियां विच पिया रहा, मैं शहरां दे खतरिਆਂ विच पिया रहा, पर संत पौलुस के तो पिछे न हटे, किसी डर तो डरे नहीं, किसी हाकम तो सहमे नहीं। उन्होंने प्रचार किया, सच्चाई का प्रचार किया और ईमानदारी नाल सच्चाई का प्रचार किया, ते जिस करके अज सारी दुनिया मसीहत ते खड़ी आ। ये संत पौलुस का काम है, जिहड़े कि साडे वास्ते जेलां च रहे, जंगलां च रहे, शहरां च रहे, नदियां च रहे, समुद्रां च उन्होंने परेशानियां कट्टियां, पर वो प्रभु के नाम तो पीछे नहीं हटे। अज असीं देखना, असीं जंगल च परेशान हो रहे हैं, दुखी हो रहे हैं, ये दुनिया के जंगल ये असीं दुखी हाँ, ते अज प्रभु के कोल आए। प्रभु अज भी साडी करन नूं तैयार है। जिहड़े साडे नबी लोग जंगलां च रहिंदे सी, वो प्रभु उन्हां नूं हर रोज़ हिंसक जानवरों तो बचाउंदा सी, उन्हां दी मदद करदा सी कि कोई भी हिंसक जानवर उन्हां ते हमला न करे। प्रभु उन्हां दे भोजन दा प्रबंध उत्थे जंगल दे विच करदा सी। प्रभु उन्हां दे चंगे मौसम का प्रबंध उत्थे जंगल दे विच करदा सी। प्रभु उन्हां दे किसी भी तरीके दुख बीमारी तो बचाउण लई उन्हां दा हर चीज़ का प्रबंध करदा सी, ते प्रभु ने उन्हां नूं जंगल विच रहिंदे होए किसी भी चीज़ की कमी नहीं होने दी। अज सानूं जरूरत आ असीं प्रभु के वचनां नूं समझीए कि जंगल के विचों ही आवाज़ आई, जंगल के विचों निकल के एलिया ने अहाब राजे अगे खड़ा हो गया, जिन्होंने वन मैन आर्मी कहा जाता, एलिया नबी नूं। वो जंगल चों प्रभु की भगती करके प्रभु तो सीख के ते अहाब राजे अगे खड़ा होया। जंगल चों यूहन्ना नबी निकलिया, उन्हें लोगों को वार्निंग दी कि अपने राहां नूं सीधे करो, अपने मन के विचारों को ठीक करो, ते क्योंकि परमेश्वर का निकट आ गया है। वही जंगल चों निकल के सानू प्रभु का राह जीवना दस्या। साडे प्रभु यीशु मसीह 40 दिन 40 रात जंगलां च रहे, ते फिर आके प्रचार का काम शुरू किया, तौबा करो ते मुड़ो क्योंकि परमेश्वर राज नजदीक आ गया है। ये जदों जंगल चों आवाज़ सुनते हैं, ये परमेश्वर की आवाज़ जंगल च आउंदी है। अज भी असी परमेश्वर की आवाज़ को सुनना, बेशक हुण जंगल खत्म हो गया, हुण प्रभु के भवन खुल गए, जगह जगह प्रभु के भवन है, तो असी प्रभु के भवनों चों प्रभु की आवाज़ को सुनना। पहले लोग जंगलों में प्रभु की आवाज़ सुन जाते, जो
ਪ੍ਰਭੂ ਯਿਸੂ ਮਸੀਹ ਬਪਤਿਸਮਾ ਲੈਣ ਲਈ ਐਨੌਨ ਦੇ ਜੰਗਲ ਵਿੱਚ ਐਨੌਨ ਦੀ ਨਾਮ ਦੀ ਜਗ੍ਹਾ ਤੇ ਜੰਗਲ ਦੇ ਵਿੱਚ ਯਹੂਨਾ ਦੇ ਕੋਲ ਗਏ ਤੇ ਬਪਤਿਸਮਾ ਲਿਆ ਸੀ। ਪਰ ਹੁਣ ਪ੍ਰਭੂ ਕੱਲੇ ਕੱਲੇ ਐਕੋ ਚ ਬੋਲਦਾ, ਕੱਲੀ ਕੱਲੀ ਪਵਿੱਤਰ ਜਗ੍ਹਾ ਚ ਬੋਲਦਾ, ਕੱਲੇ ਕੱਲੇ ਚਰਨ ਚੋਂ ਪ੍ਰਭੂ ਅੱਜ ਸਾਨੂੰ ਆਵਾਜ਼ ਦੇ ਰਿਹਾ ਕਿ ਆਪਣੇ ਰੂਹ ਨੂੰ ਸਿੱਧੇ ਕਰੋ। ਤੇ ਜੇਕਰ ਸਾਡੇ ਵਿੱਚ ਕਮੀ ਆ, ਕੋਈ ਘਟੀ ਆ, ਤੇ ਆਪਣੀ ਕਮੀ ਘਟੀ ਦੂਰ ਕਰ ਲਈ ਪਰਮੇਸ਼ਰ ਨੇ ਇੱਕ ਜੰਗਲ ਦਿੱਤਾ ਆ। ਉਹ ਜੰਗਲ ਕਿਹੜਾ ਆ? ਪ੍ਰਭੂ ਕਹਿੰਦਾ ਜਾ ਤੂੰ ਪ੍ਰਾਰਥਨਾ ਕਰੇ ਕਿ ਆਪਣੀ ਕੋਠੜੀ ਵਿੱਚ ਜਾ। ਪਹਿਲੇ ਲੋਕਾਂ ਨੂੰ ਜੰਗਲ ਭੇਜਿਆ ਸੀ, ਦੁਨੀਆ ਤੋਂ ਦੂਰ ਭੇਜਿਆ ਸੀ। ਹੁਣ ਦੇ ਲੋਕਾਂ ਨੂੰ ਪ੍ਰਭੂ ਕੀ ਕਹਿ ਰਿਹਾ? ਜਾ ਤੂੰ ਪ੍ਰਾਰਥਨਾ ਕਰੇ, ਆਪਣੇ ਕਮਰੇ ਵਿੱਚ ਜਾ, ਆਪਣੀ ਕੁੰਡੀ ਬੰਦ ਕਰ ਤੇ ਉਹ ਪਰਮੇਸ਼ਵਰ ਜਿਹੜਾ ਗੁਪਤ ਵਿੱਚ ਆ ਉਹਦੇ ਸਾਹਮਣੇ ਗੁਪਤ ਵਿੱਚ ਪ੍ਰਾਰਥਨਾ ਕਰ ਤੇ ਪ੍ਰਭੂ ਤੈਨੂੰ ਉੱਥੇ ਤੈਨੂੰ ਜਵਾਬ ਦੇਵੇਗਾ। ਅਸੀਂ ਗੁਪਤ ਵਿੱਚ ਪ੍ਰਭੂ ਅੱਗੇ ਪ੍ਰਾਰਥਨਾ ਕਰਨੀ, ਆਪਣੇ ਕਮਰੇ ਦੀ ਕੁੰਡੀ ਬੰਦ ਕਰਕੇ ਪ੍ਰਭੂ ਅੱਗੇ ਪ੍ਰਾਰਥਨਾ ਕਰਨੀ, ਤਾਂ ਕਿ ਸਾਨੂੰ ਦੁਨੀਆ ਪ੍ਰਾਰਥਨਾ ਕਰਦੇ ਨੂੰ ਨਾ ਦੇਖੇ, ਸਾਨੂੰ ਪਰਮੇਸ਼ਰ ਪ੍ਰਾਰਥਨਾ ਕਰਦਾ ਦੇਖੇ। ਏਲੀਆ ਜੰਗਲ 'ਚ ਪ੍ਰਾਰਥਨਾ ਕਰਨ ਗਿਆ, ਪ੍ਰਭੂ ਨੇ ਉਹਨਾਂ ਦੀ ਸੁਣੀ। ਯਹੂਨਾ ਜੰਗਲ 'ਚ ਪ੍ਰਾਰਥਨਾ ਕਰਨ ਗਿਆ, ਪ੍ਰਭੂ ਨੇ ਉਹਦੀ ਸੁਣੀ। ਅਸੀਂ ਬੰਦ ਕਮਰੇ 'ਚ ਪ੍ਰਾਰਥਨਾ ਕਰਨੀ ਸਾਡੇ ਵਾਸਤੇ ਇੱਕ ਉਹੀ ਪ੍ਰਭੂ ਨੇ ਅੱਜ ਜੰਗਲ ਤਿਆਰ ਕਰਤਾ ਕਿ ਤੁਸੀਂ ਕਮਰਾ ਬੰਦ ਕਰੋ, ਕਿਸੇ ਨੂੰ ਨਾ ਦੱਸੋ, ਸਿਰਫ ਕੁੰਡੀ ਬੰਦ ਕਰੋ, ਘੁਟਨੇ ਟੇਕੋ, ਆਪਣੇ ਪਰਮੇਸ਼ਰ ਅੱਗੇ ਪ੍ਰਾਰਥਨਾ ਕਰੋ। ਉਹ ਤੁਹਾਡੀ ਉੱਥੋਂ ਹੀ ਸੁਣ ਕੇ ਉੱਥੋਂ ਹੀ ਤੁਹਾਡੀ ਜ਼ਰੂਰਤ ਪੂਰੀ ਕਰੇਗਾ। ਅੱਜ ਸਾਨੂੰ ਜ਼ਰੂਰਤ ਹੈ ਅਸੀਂ ਦੇਖੀਏ ਕਿ ਜਿਸ ਤਰ੍ਹਾਂ ਤੇਲ ਦਾ ਅਭਿਸ਼ੇਕ ਕੀਤਾ ਗਿਆ, ਮੂਸਾ ਨੇ ਵੀ ਇਹੋ ਅਭਿਸ਼ੇਕ ਕੀਤਾ ਸੀ। ਮੂਸਾ ਵੀ ਜੰਗਲਾਂ 'ਚ ਰਹਿ ਕੇ ਆਇਆ ਸੀ, ਉਹਨੇ ਹਾਰੂਨ ਦੇ ਸਿਰ ਤੇ ਤੇਲ ਡੋਲਿਆ ਜਿਹੜਾ ਉਹਦੀ ਦਾੜੀ ਤੋਂ ਕਿਉਂਕਿ ਉਹਦੇ ਵਸਤਰ ਦੇ ਆਖਰੀ ਛੋਰ ਤੱਕ ਪਹੁੰਚਿਆ ਤੇ ਹਾਰੂਨ ਸਭ ਤੋਂ ਪਹਿਲਾਂ ਜਾਜਕ ਕਰੇ ਤੇ ਉਹਦੇ ਪੁੱਤਰ ਧੀਆ ਵੀ ਜਾਜਕ ਬਣੇ। ਅੱਜ ਅਸੀਂ ਉਸ ਤੇ ਅਭਿਸ਼ੇਕ ਗਏ ਆ, ਜਿਹੜਾ ਤੇਲ ਜੰਗਲ ਚੋਂ ਨਿਕਲ ਕੇ ਆਇਆ, ਜਿਹੜਾ ਤੇਲ ਪ੍ਰਭੂ ਨੇ ਅੱਜ ਸਾਨੂੰ ਦਿੱਤਾ ਅਭਿਸ਼ੇਕ ਹੋਣ ਵਾਸਤੇ। ਇਹ ਉਹੀ ਤੇਲ ਆ ਜਿਹੜਾ ਹਾਰੂਨ ਦੇ ਸਿਰ ਤੇ ਡੋਲਿਆ ਗਿਆ। ਪ੍ਰਭੂ ਕਰੇ ਕਿ ਇਹ ਜਿਹੜੀ ਜੰਗਲ ਚੋਂ ਆਵਾਜ਼ ਆਈ ਆ, ਇਹ ਅੱਜ ਪੂਰੇ ਪੰਜਾਬ ਪੂਰੇ ਦੇਸ਼ ਫੈਲੇ, ਤਾਂ ਕਿ ਸਾਡੇ ਪੂਰੀ